आंडा पा के अच्छा गुड़ पा के अंडा गुड़ पा चल बच माड़े इधर नाल बह जा थले थले बह जा बिच बह जा इठा बह जा शाबाश बड़ी गल मानता तेरी सियाना बहुत है जी बहुत सियाना है 9 लख खानदान ही सियाना है 9 लख खानदान ही सियाना हां जी हां जी बह जा बिच मैं 9 लख वाली गल ते आगे तेरे को वीडियो च सारी इनकी तफसील पूछांगे बंदे कहंदे ने 9 लख है ही नहीं लेकिन हुणे भी आगे जाके व्यूअर नु आपा दसांगे कि किवें 9 लख है ਬੀਤਲ ਦਾ ਬੱਚਾ ਹੀ ਨਹੀਂ ਗਾ ਜਾਂ ਬੀਤਲ ਦੀ ਨਸਲ ਹੀ ਨਹੀਂ ਗੀ ਨਸਲ ਹੀ ਨਹੀਂ ਹੈਗੀ ਹਾਂਜੀ ਤੇ ਇਹ ਗੱਲ ਨਹੀਂ ਗੀ ਇਹ 9 ਲੱਖ ਦਾ ਪੋਤਰਾ ਹੈ 9 ਲੱਖ ਦਾ ਪੁੱਤਰ ਨਹੀਂ ਗਾ 9 ਲੱਖ ਦਾ ਪੁੱਤਰ ਨਹੀਂ ਗਾ 9 ਲੱਖ ਦੇ ਪੁੱਤਰ ਦਾ ਪੁੱਤਰ ਹੈ 9 ਲੱਖ ਦਾ ਪੁੱਤਰ ਦਾ ਪੁੱਤਰ ਹੈ ਹਾਂਜੀ ਤੇ ਇੰਡੀਆ ਦੇ ਕਈ ਬੰਦੇ ਆਖਦੇ ਨੇ ਕਿ ਵੀ ਇਹ ਤੇ 9 ਲੱਖਾਂ ਤੇ ਇੱਥੋਂ ਜਿਸ ਤੋਂ ਮਾਰਿਆ ਸੀ ਹਾਂਜੀ ਤੇ ਉਹ ਮਾਲਕ ਨੇ ਉਹਨੂੰ ਚਾਈਨਾ ਘਾਲਤਾ ਸੀ ਤੇ ਉਹਦਾ ਤੇ ਇੱਥੇ ਕੋਈ ਬੱਚਾ ਹੈ ਹੀ ਕੋਈ ਨਹੀਂ ਸੀ ਹਾਂਜੀ ਤੇ 9 ਲੱਖੇ ਦੇ ਪੁੱਤਰ ਦਾ ਪੁੱਤਰ ਫਿਰ ਕਿਵੇਂ ਬਣ ਗਿਆ ਨਹੀਂ ਜੀ 9 ਲੱਖਾਂ 2 ਕੁੱਤਿਆਂ ਤੇ 9 ਲੱਖਾਂ ਫਿਰ ਆਇਆ 12 ਕਲੀਆਂ ਪੁਲਾਂ ਤੋਂ ਕੁੱਤਾ ਹੈਗਾ 12 ਕਲੀ ਪੁਲਾਂ ਇਹ ਕਿੱਥੇ ਹੈਗਾ ਇਹ ਹੈਗਾ ਜੀ ਇਹਦੇ ਨਾਲ ਐਡ ਸੁਲੇਮਾਨ ਕੀ ਦੇ ਨਾਲ ਐਡ ਸੁਲੇਮਾਨ ਕੀ ਦੇ ਨਾਲ ਅੱਛਾ 2 ਕੁੱਤਿਆਂ ਤੇ ਫਿਰਿਆ ਸੀ 2 ਕੁੱਤਿਆਂ ਦੇ ਫਿਰਿਆ ਜੀ ਅੱਗੂ ਉਹਦੀ ਪ੍ਰਦੇਸ਼ ਹੋਈ ਹੈ ਇਸ ਤੋਂ ਇਹਦੇ ਹੋਰ ਵੀ ਕੋਈ ਭਰਾ ਭਰੂ ਖੜੇ ਇਹਦਾ ਭਾਈ ਇੱਕ ਹੋਰ ਖਲੋਤਾ ਝਾੜੀ ਵਾਲੇ ਝਾੜੀ ਵਾਲੇ ਹਾਂਜੀ ਠੀਕ ਹੋ ਗਿਆ ਉਹ ਵੀ 12 ਕਲੀਆਂ ਪੁਲਾਂ ਤੋਂ ਪਹਿਲੇ ਸਾਈਡ ਤੇ 12 ਕਲੀ ਪੁਲਾਂ ਤੇ ਹਾਂਜੀ ਠੀਕ ਹੋ ਗਿਆ ਤੇ ਤੂੰ ਆਪਣੀ ਵੀਡੀਓ ਦੇ ਵਿੱਚ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਇੱਕ ਗੱਲ ਆਖੀ ਸੀ ਜੀ ਜੀ ਕਿ ਵੀ 9 ਲੱਖਾਂ ਇਹ ਕੋਰਾ ਰਿਹਾ ਹਾਂਜੀ ਕਦੇ ਵੀ ਨਹੀਂ ਆ ਰਿਹਾ ਤੇ ਲੋਕੀ ਮੈਨੂੰ ਤੇਰੀ ਵੀਡੀਓ ਦੇ ਉੱਤੇ ਸੈਂਕੜੋਂ ਕਮੈਂਟਸ ਆਏ ਬੰਦੇ ਕਹਿੰਦੇ ਨੇ ਕਿ ਵੀ ਕੋਰਾ ਨਹੀਂ ਰਿਹਾ ਹਾਂਜੀ ਇਹ ਪੱਪੂ ਦੇ ਕੁੱਤੇ ਤੋਂ ਹਾਰ ਗਿਆ ਸੀ ਹਾਂਜੀ ਤੇ ਇਹ ਕੀ ਚੱਕਰ ਹੈ ਤੂੰ ਕਿਹਾ ਕਿ ਕੋਰਾ ਰਿਹਾ ਕੋਰਾ ਨਹੀਂ ਰਿਹਾ ਜੀ ਮੈਂ ਵੀ ਬਸ ਉਹ ਕਿਸੇ ਮੁਗਾਲਤੇ ਦੇ ਵਿੱਚ ਆ ਤੇ ਨਾ ਫਿਰ ਉਹ ਜਲਦਬਾਜ਼ੀ ਦੇ ਵਿੱਚ ਕਰ ਲਿਆ ਸੀ ਠੀਕ ਹੈ ਇਹ ਹੁਣ ਵੇਖੋ ਜੀ ਬੀਤਲ ਮਾਸ਼ਾਅੱਲਾ 32 33 ਮੈਚ ਲੜਿਆ ਹੈ ਸਹੀ ਹੈ 32 33 ਮੈਚ ਜਿੱਤਿਆ ਬੀਤਲ ਸਹੀ ਹੈ ਹੁਣ ਜ਼ੂਰੀ ਤੋਂ ਹਾਰਿਆ ਜਾ ਤੇ 181 ਕਾਜ਼ੀਆਂ ਵਾਲੇ ਸਹੀ ਹੈ ਠੀਕ ਹੈ ਹਾਰ ਜੇ ਤੁੰਦੀ ਜੀ ਮੁਕੱਦਰ ਦੀ ਹਾਂ ਮੁਕੱਦਰ ਦੀ ਹੁੰਦੀ ਹੈ ਬਿਲਕੁਲ ਸਹੀ ਹੈ ਤੇ 9 ਲੱਖ ਆਪਣਾ ਅੱਛਾ ਨਾਂ ਛੱਡ ਕੇ ਗਿਆ ਹੈ ਬਿਲਕੁਲ ਆਪਦਾ ਅੱਛਾ ਨਾਂ ਛੱਡ ਕੇ ਬਹੁਤ ਅੱਛਾ ਨਾਂ ਛੱਡ ਕੇ ਗਿਆ ਜੀ ਬਿਲਕੁਲ ਐਵੇਂ ਲੇਕਿਨ ਇਹਦਾ ਚ ਇਹ ਵੀ ਹੈ ਨਾ ਕਿ ਪਹਿਲੇ 9 ਲੱਖਾਂ ਲੜਿਆ ਕਦੇ ਨਹੀਂ ਆ ਰਿਹਾ ਇੱਕ ਮੈਚ ਆ ਰਿਹਾ ਉਹ ਹਾਂਜੀ ਠੀਕ ਹੈ ਉਸ ਤੋਂ ਬਾਅਦ ਮਾਲਕ ਨੇ ਉਹਨੂੰ ਚਾਈਨਾ ਘਾਲਤਾ ਲੇਕਿਨ ਇੱਥੇ ਉਹਦੇ 2 ਬੱਚੇ ਹੈਗੇ ਸਨ ਹਾਂਜੀ ਠੀਕ ਹੈ ਉਹਦਾ ਖੂਨ ਹੈਗਾ ਸੀ ਬਾਅਦ ਚ ਉਹ ਲੜੇ ਨੇ ਤੇ ਉਹ ਸਹੀ ਨਹੀਂ ਲੜੇ ਨੇ ਲੇਕਿਨ ਚਾਈਨਾ ਜਾ ਕੇ ਉਹਨੇ ਬੜਾ ਨਾਮ ਕਮਾਇਆ ਨਹੀਂ ਜੀ ਆਪਾਂ ਅੱਲਾ ਖੈਰ ਸੁਖ ਰੱਖੇ ਇਹਦੀ ਪਹਿਲੀ ਤਪਣੀ ਹੋਵੇਗੀ 10ਵੇਂ ਮਹੀਨੇ ਦੀ ਸਹੀ ਹੈ ਠੀਕ ਹੈ ਇਹਦਾ ਪਿਓ ਸੀ ਜਿਹੜਾ ਪੱਪੂ ਤੋਂ ਆ ਰਿਹਾ ਹੈ ਸਹੀ ਹੈ ਅੱਗੂ ਇਹਦਾ ਨਾਂ ਵੀ ਅਸੀਂ ਪੱਪੀ ਰੱਖਿਆ ਹੈ ਇਹਦਾ ਨਾਂ ਪੱਪੀ ਰੱਖਿਆ ਪੱਪੀ ਰੱਖਿਆ ਹੈ ਪੱਪੀ ਤੋਂ ਪੱਪੂ ਆਰਾਵਣਾ ਜੀ ਅਸੀਂ ਪੱਪੀ ਤੋਂ ਪੱਪੂ ਆਰਾਵਣਾ ਇਨਸ਼ਾਅੱਲਾ ਇਨਸ਼ਾਅੱਲਾ ਪੁੱਤਰ ਨੇ ਮਾਰਿਆ ਪੋਤਰਾ ਮਾਰੇਗਾ ਪੁੱਤਰ ਨਹੀਂ ਮਾਰਿਆ ਪੋਤਰਾ ਮਾਰੇਗਾ ਇਨਸ਼ਾਅੱਲਾ ਚਲੋ ਇਹਦੀ ਤਪਣੀ ਵੇਖਾਂਗੇ ਇਨਸ਼ਾਅੱਲਾ ਤੇ ਉਸ ਟਾਈਮ ਇਹਦਾ ਪਤਾ ਚੱਲੇਗਾ ਤੇ ਜਿਵੇਂ ਇਹਦਾ ਕੱਦ ਕਾਠ ਹੈ ਤੇ ਜਿਵੇਂ ਇਹਦਾ ਰਹਿਣ ਸਹਿਣ ਹੈ ਹਾਂਜੀ ਉਹਨਾਂ ਤੋਂ ਇਹ ਪੁੱਛੋ ਜੀ ਗੌਰ ਕਰੋ 9 ਲੱਖ ਅਜੇ ਜੀ ਜ਼ਿੰਦਾ ਹੈ ਤਾਂ ਉਹਨਾਂ ਤੋਂ ਇਹ ਪੁੱਛੋ 9 ਲੱਖ ਦੀਆਂ ਨਿਸ਼ਾਨੀਆਂ ਹੈਗੀਆਂ ਉਹਨੂੰ ਅੱਖ ਮੋਟੀ ਕੀ ਛਿਕਵੀ ਕੀ ਨਿਸ਼ਾਨੀ 9 ਲੱਖ ਦੀ ਅੱਖ ਮੋਟੀ ਅੱਛਾ ਜਾਨ ਛਿਕਵੀ ਅੱਛਾ ਸੁਨਾਪਾ ਤੂੰ ਗਣਾ ਅੱਛਾ ਬਿੱਤਲ ਤੂੰ ਵੀ ਜ਼ਿਆਦਾ ਸੋਹਣਾ ਬਿੱਤਲ ਤੋਂ ਵੀ ਜ਼ਿਆਦਾ ਸੋਹਣਾ ਜ਼ਿਆਦਾ ਸੋਹਣਾ 9 ਲੱਖ ਜੀ ਯਾਰ ਸੋਹਣਾ ਤੇ ਤੇਰਾ ਜਾਨਵਰ ਬਹੁਤ ਹੈਗਾ ਮੈਨੂੰ ਤੇਂਦੀ ਅੱਖ ਹੀ ਬੜੀ ਸੋਹਣੀ ਲੱਗਦੀ ਹੈ ਤੇ ਐਵੇਂ ਸੋਹਣੀ ਅੱਖਾਂ ਵਾਲਿਆ ਸੋਹਣੀ ਮਾਰ ਕੇ ਤੇਰੇ ਤੇ ਐਵੇਂ ਜਿਵੇਂ ਇੱਕ ਦੁਲਾ ਨਹੀਂ ਬੰਦਾ ਤਿਆਰ ਹੋ ਕੇ ਬੈਠਾ ਹੁੰਦਾ ਹਾਂਜੀ ਹਾਂਜੀ ਤੇ ਉਵੇਂ ਹੈਗਾ ਇਹ ਹੁਣ ਤੇ ਮਸਤੀ ਦੇ ਮੂਡ ਚ ਫੁੱਲ ਹਾਂਜੀ ਹੁਣੇ ਪਾਉਣਾ ਗੁਲੰਦ ਚੱਕਰਾਂ ਚ ਮੈਂ ਗੋਲ ਨਹੀਂ ਰਿਹਾ ਗੋਲ ਨਹੀਂ ਅੱਜ ਮੇਰੇ ਕੱਪੜੇ ਕੁਝ ਅੱਛੇ ਪਾਏ ਨੇ ਕੱਪੜੇ ਅੱਛੇ ਪਾਏ ਨੇ ਉਸ ਦਿਨ ਤੇ ਕੱਪੜੇ ਪੜਾਈ ਖੜਾ ਸੀ ਹਾਂਜੀ ਹਾਂਜੀ ਨਹੀਂ ਪਵੇਗਾ ਨਹੀਂ ਪਵੇਗਾ ਇਹ ਅੱਗੇ ਕਿ ਟੁੱਟਾ ਸਰ ਬੈਕ ਲੈਣ ਅੱਗੇ ਕਿ ਟੁੱਟਾ ਸਰ
राखी करनी है तू सही तरीके नाल के नाम कढे इस नौ लखिया बड़े घट बंद को वेख लै पप्पी इन ना रखे ना इन्हें तो पप्पू नु रवावना पप्पू नु रवावना पता चले कि बदला लिया है जी। ते पहले नौ लखिया कि आ रहा पप्पू तो कोई इनकी हिस्ट्री पता नहीं जी उस टाइम असि उत्ते नहीं सी। अच्छा अच्छा ठीक हो गया ठीक असि ते अगो बहुत उनकी नस्ल बहुत मुश्किल लई है तलका नाल वास्ते नाल सही वो कहता ना इकती कोई नहीं पूरा इकती कर दे खोत सही यार आखे लग गया ये की करता पे खान ये पेटी पांदा सा जी पेटी पांदा पे खाओ खाओ तो उठ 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 ड्रामे करता पे खो जा बस खो जा जिले तो मंदा नहीं ना मेरी बहुत गंदा लगना मार बड़ा ड्रामे मार दिया दिता कुत्ते ने भाई वाह भाई वाह खलो बस भाई भाई हमारा ਕਦੇ ਨਹੀਂ ਬੋਲੀ ਸਹੀ ਹੋਈ ਜਾ ਮੂੰਹ ਵਿੱਚ ਬਾਂਹ ਪਾਲ ਬਾਂਹ ਬਾਂਹ ਪਾ ਛੱਡ ਦੇ ਤੂੰ ਇਹ ਤੂੰ ਛੱਡ ਮੂੰਹ ਪਾ ਪਾ ਮੂੰਹ ਮੂੰਹ ਪਾ ਪਾ ਮੂੰਹ ਪਾ ਖੜਾ ਹੋ ਤੇ ਖੜਾ ਹੋ ਤੇ ਖੜਾ ਹੋ ਖੜਾ ਹੋ ਨਾ ਆਏ ਹਾਂ ਡਰ ਗਈ ਹੋਈ ਸੰਗਲ ਰਗੜੀਂਦਾ ਰਹਿੰਦਾ ਨਾ ਗਰਮੀ ਨਾ ਗਰਮੀ ਤਸਵੀਰਾਂ ਲੈ ਲੈ ਬੈਠੀ ਦੇਖਣੀ ਤਾਂ ਮਨ ਕਿਆ ਧੜਕ ਮਨ ਲੈ ਲਾ ਦੂੰਗਾ ਤਸਵੀਰਾਂ ਪੱਪੀ ਮਰਜ਼ੀ ਹੈ ਤੇਰੀ ਭੈਣ ਚੋ ਤਾਂ ਮੇਰੇ ਕੱਪੜੇ ਗਾਲਿਆਂਗਾ ਤੋਰ ਕੁਛ ਵੀ ਨਹੀਂ ਹੈ ਆਖੇ ਲੱਗ ਗਿਆ ਕਰ ਤੂੰ ਤਸਵੀਰਾਂ ਬਣਾ ਲੈ ਚੱਲ ਇਕੱਲਾ ਜਾ ਬਸ ਹਮ ਬਸ ਇਕੱਲਾ ਲੈ ਬਸ ਖਾਣ ਦਾ ਬਰਾਬਰ ਹੈ ਕੁੱਤਾ ਕਹਿੰਦਾ ਮਾਲਕ ਕਰ ਕੁੱਤਾ ਕਹ ਪੱਪੀਆਂ ਲੈ ਰਿਹਾ ਖਾਣ ਦੀ ਚੱਲ ਇਕੱਲਾ ਜਾ ਬਸ ਇਕੱਲਾ ਲੈ ਬਸ ਨਾ ਨਾ ਤੇ ਕੁੱਤੇ ਦਾ ਕਦ ਬਰਾਬਰ ਹੈ ਨਾ ਕੁੱਤਾ ਕਾ ਜ਼ਿਆਦਾ ਹੈ ਮੁੜ ਕੁੱਤਾ मैनू जिथे भी जिथे दस भी अज फलानी जाके मझ सूई खलोती मेरे यार दोस्त को अच्छा ਗਾਂ ਸੂਪ ਵੇ ਮੱਝ ਸੂਪ ਵੇ ਅੱਛਾ ਅੱਛਾ ਇਹ ਜਿਹੜੀ ਮੱਝ ਸੁੰਦੀ ਏ ਤੇ ਹੁੰਦਾ ਉਹ ਇਹ ਹੁੰਦਾ ਪਹਿਲਾ ਨਾਰਾ ਹੈ ਪਹਿਲਾ ਨਾਰਾ ਇਹਨੂੰ ਕੀ ਕਹਿੰਦੇ ਨੇ ਇਹ ਬੋਲੀ ਬੋਲੀ ਕਹਿੰਦੇ ਨੇ ਹਾਂਜੀ ਤੇ ਇਹ ਚੰਗੀ ਹੁੰਦੀ ਇਹਨਾਂ ਵਾਸਤੇ ਹਾਂਜੀ ਇਹਦੇ ਵਿੱਚ ਆਂਡਾ ਪਾ ਕੇ ਅੱਛਾ ਗੁੜ ਪਾ ਕੇ ਆਂਡਾ ਤੇ ਗੁੜ ਪਾਇਆ ਹੈ ਹਾਂਜੀ ਸੌਂਫ ਪਾ ਕੇ ਸਹੀ ਹੈ ਇਹ ਪਾ ਕੇ ਤੇ ਬਣਾਵੇ ਦੇ ਨਾਲ ਇਹਦਾ ਫਾਇਦਾ ਕੀ ਹੈ ਫਿਰ ਇਹਦਾ ਫਾਇਦਾ ਹੈ ਵੀ ਠੰਡਾ ਵੀ ਰੱਖੇਗੀ ਔਰ ਤਾਕਤ ਵੀ ਦੇਵੇਗੀ ਠੰਡਾ ਵੀ ਰੱਖੇਗੀ ਤੇ ਤਾਕਤ ਵੀ ਦੇਵੇਗੀ ਹਾਂਜੀ ਅਲਰਜੀ ਨਹੀਂ ਹੋਵੇਗੀ ਅਲਰਜੀ ਨਹੀਂ ਹੋਵੇਗੀ ਉਹਨਾਂ ਕੋ ਬਜਾਰ ਪਹਿਲੇ ਬੜਾ ਪੀ ਲਵੇ ਤੋ ਬੜੀ ਪਾਵਰ ਆ ਗਈ ਇਹ ਬੋਲੀ ਤੇ ਬੜੀ ਗਰਮ ਹੁੰਦੀ ਏ ਇਹ ਬੋਲੀ ਇਹਨੂੰ ਫਿਰ ਕਿਉਂ ਖਵਾਉਂਦਾ ਨਹੀਂ ਜੀ ਇਹਦੇ ਵਿੱਚ ਦੋ ਚਾਰ ਨੁਕਸੇ ਇਸੇ ਪਾਏ ਨਾ ਜਿਹੜੇ ਠੰਡਕ ਵੀ ਦਿੰਦੇ ਨੇ ਅੱਛਾ ਜਿਹੜੇ ਠੰਡਕ ਵੀ ਦਿੰਦੇ ਹਾਂਜੀ ਤੇ ਦੂਸਰਾ ਇਹਦਾ ਇਹ ਹੈਗਾ ਕਿ ਗੂੰਦ ਕਤੀਰਾ ਜੜਾ ਹਾਂਜੀ
ਉਹ ਸ਼ਾਮ ਨੂੰ ਮੈਂ ਦੁੱਧ ਵਿੱਚ ਬਹਿ ਦੇਣਾ ਗੂੰਦ ਕਤੀਰਾ ਹਾਂਜੀ ਠੀਕ ਹੈ ਉਹ ਬਹਿ ਦੇਣਾ ਸੁਭਾ ਨਿਹਾਰ ਮੂੰਹ ਉਹ ਖਾਂਦਾ ਹੈ ਸਿਰ ਸੁਭਾ ਨਿਹਾਰ ਹਾਂਜੀ ਠੀਕ ਹੋ ਗਿਆ ਦੋਸਤੋ ਇਹ ਦੇਖੋ ਇਹਨਾਂ ਨੇ ਤਿੱਤਰ ਵੀ ਰੱਖਾ ਹੋਇਆ ਹੈ ਇੱਕ ਰਾਨੀ ਤਿੱਤਰ ਹੈ ਇੱਕ ਦੱਖਣੀ ਤਿੱਤਰ ਹੈ ਤੋ ਇਹ ਵੀ ਆਹ ਪੁੱਤਰ ਬਣ ਦੇ ਤੇ ਪਾਣੀ ਲਿਆ ਲੋਟੇ ਦੇ ਵਿੱਚ ਭਾਈ ਜਾਨ ਕਹਿੰਦਾ ਉਹ ਲੜਨ ਨੂੰ ਬਹੁਤ ਦਿਲ ਕਰਦਾ ਲੇਕਿਨ ਹੈ ਗਰਮੀ ਤੇ ਖਾਨ ਭਾਈ ਇਹਦੀ ਸਪੀਡ ਕੀ ਹੈ ਵੱਜਣ ਚ ਇਹਦੀ ਸਪੀਡ ਹੈ ਜੀ 125 ਮੋਟਰਸਾਈਕਲ ਦੇ ਬਰਾਬਰ ਵੱਜਦਾ ਹੈ 125 ਮੋਟਰਸਾਈਕਲ ਹੈਗਾ ਤੇਰੇ ਕੋਲ ਹਾਂਜੀ ਬਿਲਕੁਲ ਤੇ ਬਸ ਇਹਨੂੰ ਭਜਾ ਕੇ ਵਿਖਾ ਸਾਨੂੰ ਠੀਕ ਹੋ ਗਿਆ ਜੀ ਵੱਜੇਗਾ ਜੀ ਚਲੋ ਭਾਈ ਵੇਖਨੇ ਆ ਜੀ ਵੀਵਰਸ ਅਭੀ ਆਪਕੋ ਇਸਕੀ ਰਨਿੰਗ ਦਿਖਾਤੇ ਹੈ ਇਸਕੋ ਮੋਟਰਸਾਈਕਲ 125 ਕੇ ਸਾਥ ਭਗਾ ਕਰ ਦਿਖਾਤੇ ਹੈ आपको अंदाजा होगा कि इसकी भागने में स्पीड कैसी है जी अगर ऊपर भी बैठाना तो ऊपर भी बैठ जाएगा खुद ही आप दोस्तों आज के लिए इतना ही अब इसकी मोटरसाइकिल पर सवारी और मोटरसाइकिल के साथ इसकी रनिंग ये आपको हम अगली वीडियो में दिखाएंगे तो अपना बहुत सारा ख्याल रखिएगा अल्लाह हाफिज़।